टिकटा ले लिया, टिकट बालियो महंगी कितनी पी आ। मेन एंट्रेंस है जी पुष्पा, पुष्पा 880 रुपए की। मतलब स्क्रीन थोड़ी जी धुंधली सी, जे सारा पैकेज लेना एक बंदे का 355 रुपए का पैकेज। बॉल उड़ गई है, टू मच कॉस्टली, जहाज के झूठे लेने अपने बिच बैठ के इधर दब दुआ चक हो जाती है। कोई जहाज की थ्यूरी दसी भी रहा, जहाज टेक्नोलॉजी आई रीजनल है जादू। बंदा किवें बनया, पहले आए फिर आए। जानवरां दी गैलरी आ बालियो, बट कोस्ट बहुत ज्यादा नजायज रखी हुई है। कि उरे है ये मॉडल आ सारा, इस टाइम आपां उरे खड़े आ। जनानी किदा बनी है वो तो दस देनी है कभी भी। डायनासोर पार्क एक असी पहले भी देख, प्लास्टिक का यार उड़ते देखो कितनी सोहनी फोटो आ रही है। टोबे बोटिंग का भी सिस्टम आ रहा है। अज अपने ड्राइवर बदले हुए, अज आप सारे प्यार भरी सत श्री अकाल जी। कपूरथले साइंस सिटी च खड़े आ जी अज आप, हुण अंदर देखते जाके पहली बार आए आ ते एंट्री करा ली। गड्डी दी एंट्री मतलब कि इन्होंने 130 रुपया लिता, 30 रुपये उसकी पार्किंग, 100 रुपया सिक्योरिटी रखी है। कहते वापस आते हुए तुम दे देंगे, तो तुम उड़ते हूँ व्यू दिखाते जावा। आ मेन एंट्रेंस है जी, बाकी हूँ जिदा जिदा अंदर जावे जो जो देखा वो थोड़ा दिखा देंगे नाल दी नाल। पुष्पा पुष्पा कहते जी पुष्पा। गड्डी पार्किंग ला के हम आप देखते अगे क्या प्रोसीजर, अगे कह रहे कहते टिकट टुकट लेने पैंती है कोई, हम देखते टिकट कितने मिलती है कितने तो नहीं। अज अपने नाल टिकटा ले लिया, टिकट बालियो महंगी कितनी पी आ। टिकट हुई आ 880 रुपए की, तो सिर्फ एंट्री एंट्री अंदर शोआ का अलग आ। जे अगर अलग किन्नी दसी सी उन्होंने 355 रुपए एक जने का। जे सारा पैकेज लेना एक बंदे का 355 रुपए का पैकेज आ। टू मच कोस्टली है ना जी। चलो कितने नहीं हूँ आए भी, इन्नी दूर जाना तो है वा। हूँ दो चार शो देखा आप देखते हैं, तो आ नाल कूपन मिले पर 120 रुपए का डिस्काउंट मिले अपन, फूड दे दिते आ कूपन। टिकट लीती है फिर अंदर आके, बाहर असी पैकेज नहीं किया, उरे 250 रुपए की टिकट दी है एक शो की। अंदर वैसे 4-5 शो आ, कहते हम जिदी जिदी तुम लौंगे वोदी थानू टिकट दे जानी अगे अगे, तो 5 जण 250 रुपए की, 50 रुपए की टिकट एक न्याणा नाल फ्री आ। तो अंदर जाके देखते हैं कहो जहा शो कह जहा नहीं। अज हाज इस जाना हूँ असी, अज हाथ झूठे लेने अपने बिच बैठ के। पहला शो देख के आ गए बाहर, किदा दा एक्सपीरियंस रहा जी थोड़ा अंदर? बहुत वधिया जी, वधिया रहा। मतलब स्क्रीन थोड़ी जी धुंधली सी, ऊं तां सारा एक्सपीरियंस वधिया सीगा। तो उही सीगा जिद्दां झूटा आउंदा उहनूं उपर थले उह फीलिंग सी इहदे विच बैठ के, उरे वधिया सी इक वधिया। बाकी हुण अगे देखदे आ किवें दा नहीं। बॉल उड़ गई है, छड्डी बंद कर दे। आ गया जी जाके तू बंद करी। आ लिखा हुआ है हां फास्ट मूविंग एयर है जड़ी, वो आ थल्ले नु रही है हां, पर जा ऊपर प्रेशर आ, डाउनवर्ड प्रेशर आ, ओनु जेड़े थल्ले तो एटमॉस्फेरिक प्रेशर आ ओ ऊपर नु पुश करदा। अच्छा हवा ऊपर ते आ रही है, हवा थल्ले नु आ रही है बट बॉल ऊपर नु जा रही है। ओके आ रोबोट चले नहीं रहा हैगा, वर्किंग च नहीं हैगा जी, इहनु चलाओ जी उरे रिमोट नु। चले नहीं रहा जी, ओ लाइटा जी बलदी आ वैसे जी, तुरदा नहीं हैगा, वर्किंग च नहीं हैगा जी। परा चावड़ा निकली है बिच, देखो बढ़ गया गल परा चावड़ा होर बिच। लै भाई आ देख लो इधर आ बंद बाहर नू थल्ले उपर अड्डिया चक के बाहर नू निकलना, होर चकनी वाले वधिया नहीं आंदे हैगे फोटो। मैं वो दिखांदा हैगा जी, उड़दा तो है नहीं, वर्किंग च नहीं ना हैगा जी। आ गया अगे, ये ग्रह आ गए जी, ग्रह जिहड़े अपने उपर आ, शुक्र ग्रह की यात्रा करो कहिंदे जी, ये शुक्र ग्रह आ गया। अच्छा जिहड़े हाँ उपर चन्न पर गए ना, वो आ वो तो 911 नहीं खड़ा, वो तो 911 ट्रैक्टर खड़ा वो तो, पर कहते गड्डी है पर
ਸਾਡੇ ਲਈ ਤਾਂ ਨਾਟ ਗਿਆ ਰਾਈ ਆਹ ਚੀਜ਼ ਆ ਜੀ ਇਹ ਚੱਲਦੀ ਵਾ ਆਹ ਦੇਖਾ ਲਾਈਟ ਬਲਦੀ ਆ ਉਹ ਦੇਖ ਲਾਈਟ ਬਲਦੀ ਆ ਇਹ ਚੰਦ ਬਣਿਆ ਹੋਇਆ ਚੰਦ ਦਾ ਮਾਡਲ ਚੰਦ ਦਾ ਮਾਡਲ ਆ ਇਹ ਉੱਪਰ ਗ੍ਰਹਿ ਫਿਰਦਾ ਇੱਕ ਹੋਰ ਇਹ ਆਪਣਾ ਰੋਕੇਟ ਦਾ ਡੈਮੋ ਬਣਿਆ ਹੋਇਆ ਕਿਹੜਾ ਜੀ ਇਹ ਪੀ ਐਸ ਐਲ ਵੀ ਹੈ ਇਹ ਮੈਨੂੰ ਲੱਗਦਾ ਜਿਹੜਾ ਸਭ ਤੋਂ ਪਹਿਲਾਂ ਗਿਆ ਸੀਗਾ ਉਹ ਆਉਣਾ ਇਹ ਉਹੀ ਆ ਇਹ ਆਹ ਸਾਰੇ ਪੰਛੀ ਆ ਉਹਦੇ ਬਣਾਏ ਹੋਏ ਪਤਾ ਨਹੀਂ ਜੀ ਸਮਝ ਨਹੀਂ ਲੱਗੀ ਹੈਗੀ ਬਾਅਦ ਚੱਕ ਹੁੰਦੀ ਔਰ ਤੇ ਇੱਧਰ ਨੂੰ ਦੱਬ ਦੋ ਆਹ ਚੱਕ ਹੋ ਜਾਂਦੀ ਹੈ ਕੋਈ ਜਹਾਜ਼ ਦੀ ਥਿਊਰੀ ਦੱਸੀ ਵੀ ਆ ਜਹਾਜ਼ ਦੀ ਥਿਊਰੀ ਆ ਇਹ ਕੋਈ ਇਹ ਆ ਗਿਆ ਜਹਾਜ਼ ਪਹਿਲੇ ਇੱਦਾਂ ਦਾ ਬਣਿਆ ਸੀਗਾ ਜਹਾਜ਼ ਆਪਣਾ ਇਹ ਰਿਹਾ ਜਹਾਜ਼ ਪੁਰਾਣਾ ਜਹਾਜ਼ ਆ ਇਹ ਫਿਰ ਉਹ ਤੋਂ ਬਾਅਦ ਇਹ ਟੈਕਨੋਲੋਜੀ ਆਈ ਰੀਜਨਲ ਆ ਇਹ ਫਰ ਫੁਰ ਇਹਦੇ ਐਨੂ ਆਹ ਪਿੱਛੇ ਤੇ ਆ ਇਹ ਓਲਡ ਜਹਾਜ਼ ਆ ਪਹਿਲੇ ਇਹੀ ਜਹਾਜ਼ ਬਣਿਆ ਸੀਗਾ ਸਭ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਇਹ ਬਣਿਆ ਫਿਰ ਇਹ ਬਣਿਆ ਗਲਾਈਡਰ ਕੀ ਨਾਮ ਸੀਗਾ ਜੀ ਗਲਾਈਡਰ ਬੋਲਦੇ ਨੇ ਗਲਾਈਡਰ ਇਹਨੂੰ ਇਹਨੂੰ ਅੱਛਾ ਇਹਨੂੰ ਗਲਾਈਡਰ ਕਹਿੰਦੇ ਆ ਜਾਦੂ ਜਾਦੂ ਇੱਕ ਆਹ ਚੜੇਲ ਬੈਠੀ ਉਰੇ ਬਾਕੀ ਹੈ ਤਾਂ ਵਧੀਆ ਜੀ ਠੀਕ ਹੈ ਜੀ ਬਟ ਕੋਸਟ ਬਹੁਤ ਜ਼ਿਆਦਾ ਨਜਾਇਜ਼ ਰੱਖੀ ਹੋਈ ਆ ਕਿ ਉਰੇ ਹੈ ਕੁਛ ਨਹੀਂ ਹੈਗਾ ਅਤੇ ਬਸ ਇਹੀ ਚੀਜ਼ਾਂ ਦੇਖਣ ਨੂੰ ਆ ਅਤੇ ਟਿਕਟ ਬੜੀ ਨਜਾਇਜ਼ ਰੱਖੀ ਹੋਈ ਆ ਬੰਦਾ ਕਿਵੇਂ ਬਣਿਆ ਪਹਿਲੇ ਆਏ ਫਿਰ ਆਏ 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 ਜਨਾਨੀ ਕਿੱਦਾਂ ਬਣੀ ਆ ਉਹ ਤਾਂ ਦੱਸਦੇ ਨਹੀਂ ਆ ਕਦੀ ਵੀ ਮਾਰਦੀ ਆ ਗੱਲਾਂ ਫਿਰ ਆਏ ਫਿਰ ਆਏ ਫਿਰ ਉਹ ਤੋਂ ਬਾਅਦ ਆਏ ਆਏ ਬਣਦਾ ਗਿਆ ਜੀ ਬੰਦਾ ਫਿਰ ਪਰ ਜਨਾਨੀ ਬੰਦੇ ਨੂੰ ਬੰਦਾ ਰਹਿਣ ਨਹੀਂ ਦਿੰਦੀ ਹੈਗੀ ਅਤੇ ਆਖਰ 'ਚ ਜਾ ਕੇ ਬੰਦਾ ਬਣ ਗਿਆ ਜੀ ਆਏ ਅੱਛਾ ਫਿਰ ਸਿੱਧਾ ਉਹਦੇ 'ਚ ਚਲ ਗਿਆ ਕਹਿੰਦੇ ਸਤਿ ਸ਼੍ਰੀ ਅਕਾਲ ਜੀ ਇਹ ਚੀਜ਼ ਆ ਜੀ ਇਹ 36 ਕਿਸਮ ਦੀ ਇਹਨਾਂ ਨੇ ਮਿੱਟੀ ਰੱਖੀ ਹੋਈ ਆ ਇਹ ਅਲੱਗ ਅਲੱਗ ਕਿ ਮਤਲਬ ਪਲੈਨ ਉਹਨਾਂ ਦੀ ਆ ਅਲੱਗ ਅਲੱਗ ਜਗ੍ਹਾ ਦੀ ਹੋਣੀ ਹੈ ਨਾ ਫੋਰੈਸਟ ਤੇ ਮਾਊਂਟੇਨ ਦੀ ਅਲੱਗ ਅਲੱਗ ਹੈ ਨਾ ਕਿੰਨਾ ਕਿੰਨਾ ਫਰਕ ਆ ਮਿੱਟੀਆਂ ਦਾ ਕਿੰਨੀ ਕਿਸਮ ਦੇ ਪੱਥਰ ਹੈ ਪੱਥਰ ਇਹਨੂੰ ਆ ਹੀਰੇ ਹੀਰੇ ਨੀ ਇਹਦੇ 'ਚ ਨੂੰ ਦਿਖਦੇ ਆ ਲੈਂਸ ਲਾਏ ਹੋਏ ਆ ਅਲੱਗ ਅਲੱਗ ਇਹਨਾਂ 'ਚ ਨੂੰ ਦੇਖਣੇ ਪੈ ਰਹੇ ਆ ਇੱਧਰ ਤੇ ਤਾਂ ਹੋਰੇ ਤਰ੍ਹਾਂ ਦਾ ਦਿਖਦਾ ਨਹੀਂ ਹੋਏਗਾ ਆ ਲੈਂਸ 'ਚ ਐਨ ਵਧੀਆ ਦਿਖਦਾ ਨੌ ਰਤਨ ਇਹ ਆਪਾਂ ਜਿਹੜੀਆਂ ਮੁੰਦੀਆਂ ਵੀ ਕਰਾ ਕੇ ਪਾਉਂਦੇ ਨਾ ਹੱਥਾਂ 'ਚ ਉਹੀ ਆ ਨਾ ਇਹ ਜਿਹਨਾਂ ਦੀ ਆਪਾਂ ਮੁੰਦੀਆਂ ਕਰਾਉਂਦੇ ਆ ਠੀਕ ਆ ਠੀਕ ਮੋਤੀ ਨੋਰਮਲ ਮੋਤੀ ਹੁੰਦਾ ਜਿਹੜਾ ਅਸਲੀ ਚੱਲਦੀ ਆ ਜੀ ਉਰੇ ਬੈਠ ਕੇ ਅੱਜ ਦੀਆਂ ਮੁੱਖ ਚੋਣ ਖਬਰਾਂ ਉਹ ਟੀ ਵੀ 'ਚ ਸਾਹਮਣੇ ਮੈਂ ਆ ਰਿਹਾ ਉਹ ਦੇਖੋ ਅੱਜ ਦੀਆਂ ਮੁੱਖ ਚੋਣ ਵੀ ਆ ਖਬਰਾਂ ਮੈਂ ਗਗਨਦੀਪ ਨਾਲ ਘੁੰਮ ਰਿਹਾ ਅੱਜ ਕਿੱਥੇ ਘੁੰਮ ਰਿਹਾ ਮੈਂ ਭੁੱਲ ਗਿਆ ਯਾ ਬਹੁਤ ਬੈਠੇ ਦਿਖ ਰਹੇ ਹਾਂ ਟੀ ਵੀ 'ਚ ਆ ਗਏ ਗੱਗੂ ਆਪਾਂ It was released to Anex in March and became S-grossing film made in the ਨਹੀਂ ਥੋੜੇ ਸਲੋ ਕਰੋ ਆਪਣਾ The film depicts the preparations of international climbers for the climb there the summit and their full return to base ਇੱਕ ਪੈਟਰਨਰ ਦੱਸਿਆ ਪੈਟਰਨ ਕਿ ਕਿੱਦਾਂ ਪੜ੍ਹਨੀ ਆ ਤੁਸੀਂ ਆਹ ਸਕਰੀਨ ਆ ਕਿ ਮਤਲਬ ਕਿ ਆਪਾਂ ਆਪਣਾ ਫੇਸ ਕੈਮਰੇ ਵਾਲੇ ਰੱਖਣਾ ਅਤੇ ਆਪਾਂ ਪੜ੍ਹਨਾ ਸਕਰੀਨ ਪਰ ਅਤੇ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਅੱਗੇ ਦੇਖ ਰਹੇ ਹਾਂ ਨਾ ਇਹ ਉਹ ਚੀਜ਼ ਦੱਸੀ ਹੋਈ ਆ ਚਲੋ ਮੈਡਮ ਜੀ ਅੱਗੇ ਚੱਲੀਓ ਵੀਡੀਓਗ੍ਰਾਫੀ ਦੇਖੀ ਹੁਣ ਇੱਧਰ ਵੀ ਆ ਕੁਛ ਕੱਲ੍ਹ ਆਪਣੀ ਵੀਡੀਓ ਬਣਾ ਰਿਹਾ ਉਹ ਦੇਖ ਆਪਾਂ ਕੈਮਰੇ 'ਚ ਆ ਰਹੇ ਆ ਉਹ ਸਾਹਮਣੇ ਹਾਂ
ਪਰ ਅੰਕਲ ਯਾਰ ਥੋੜਾ ਜਿਹਾ ਬੁੜਾ ਹੋ ਗਿਆ ਨਾ ਦੇਖਿਆ ਵਿਚਾਰਾ ਖਾਦਾ ਉਹ ਡੰਡੇ ਨਾਲ ਤੁਰਦਾ ਉਹ ਕੈਮਰੇ ਨਾਲ ਚੱਲ ਰਿਹਾ ਉਹ ਜਦ ਕੈਮਰਾ ਪਿਆ ਉਹ ਕੈਮਰੇ ਨਾਲ ਹਾਂ 80 ਕਿਲੋ ਦੀ ਘਟ ਗਿਆ ਪਤਾ ਨਹੀਂ ਕਿਹਾ ਆਟੋਮੈਟਿਕ ਪਹਿਲੇ ਚੱਲ ਰਿਹਾ ਕੋਈ ਨਹੀਂ ਚੜਿਆ ਹੁਣ ਜਦੋਂ ਮੈਂ ਉੱਪਰ ਚੜ ਗਿਆ ਘੱਟ ਆ ਵੇਟ ਦੱਸ ਰਿਹਾ ਯਾਰ ਮੇਰਾ 70 ਦੇ 68 ਆ ਆ ਦਿਖਾਉਣ ਨੂੰ ਰਹੇ ਗਏ ਸੀਗੀ ਆਪਣੀ ਉਹ ਕਲਪਨਾ ਚਾਵਲਾ ਇਹ ਕੌਣ ਆ ਇਹ ਨੀਲ ਆਰਮਸਟਰੋਂਗ ਆ ਕੋਈ ਇਹ ਨਹੀਂ ਪਤਾ ਇਹ ਕਲਪਨਾ ਚਾਵਲਾ ਤੇ ਇਹ ਗ੍ਰੈਵਿਟੀ ਹੁੰਦੀ ਆ ਜਿਹੜੀ ਗ੍ਰੈਵਿਟੀ ਦਿਖਾਈ ਗਈ ਆ ਮੋਰ ਜਾਨਵਰਾਂ ਦੀ ਗੈਲਰੀ ਆ ਬਾਹਲੀ ਉਹ ਸੋਹਣੀ ਬਣਾਈ ਹੋਈ ਆ ਫੋਟੋਆਂ ਦਾ ਵਿਊ ਬਹੁਤ ਵਧੀਆ ਆ ਰਿਹਾ ਉਹਦੇ 'ਤੇ ਆਹ ਦਰੱਖਤ ਵਾਲਾ ਕੈਮ ਲੱਗ ਰਿਹਾ ਦਰੱਖਤ ਵੀ ਆ ਅਤੇ ਇੱਧਰ ਬਾਜ ਦਿਖਾਇਆ ਹੋਇਆ ਕਿ ਬਾਜ ਦੇ ਅੰਗ ਕਿਵੇਂ ਆ ਕਿਵੇਂ ਨਹੀਂ ਇਹ ਸਾਰਾ ਬਾਜ ਬਾਰੇ ਦੱਸਿਆ ਗਿਆ ਥੱਲੇ ਲਿਖਿਆ ਪਿਆ ਵੀ ਆ ਬਾਜ ਅਤੇ ਆਹ ਸਾਰਾ ਕੁਛ ਉਹਦੇ ਫੰਗਾ ਫੁੰਗ ਜੋ ਵੀ ਆ ਨਾ ਉਹਦੇ ਬਾਰੇ ਦੱਸਿਆ ਗਿਆ ਅਤੇ ਉਸ ਤੋਂ ਬਾਅਦ ਇੱਧਰ ਫਿਰ ਪੰਛੀ ਆ ਗਏ ਆਪਣੇ ਅਤੇ ਇਹ ਆ ਗਏ ਭਾਰਤ ਦਾ ਨਕਸ਼ਾ ਭਾਰਤ ਰਾਜ ਦੇ ਪੰਛੀ ਇਹ ਭਾਰਤ ਰਾਜ ਦੇ ਪੰਛੀ ਆ ਗਏ ਵਧੀਆ ਚੀਜ਼ ਆ ਜੀ ਵੈਸੇ ਇਹ ਮੋਡਲ ਆ ਸਾਰਾ ਇਸ ਟਾਈਮ ਆਪਾਂ ਉਰੇ ਖੜ੍ਹੇ ਆ ਅਤੇ ਆਹ ਸਾਰਾ ਇਹ ਮੋਡਲ ਬਣਾਇਆ ਪਿਆ ਕਿ ਕਿਵੇਂ ਆ ਉਰੇ ਕਿਵੇਂ ਦਾ ਨਹੀਂ ਇਹ ਮੋਡਲ ਆ ਆਪਾਂ ਨੂੰ 20-20 ਰੁਪਏ ਦੇ ਕੂਪਨ ਮਿਲੇ ਸੀਗੇ 120 ਰੁਪਏ ਦੇ ਉਹ ਵਰਤਲੇ ਅਤੇ ਵਰਤਲੇ ਕਿਹਾ ਉਹ ਉਨਾ ਡਿਸਕਾਊਂਟ ਦੇ ਦਿੱਤਾ ਉਹਨਾਂ ਨੇ ਬਸ ਅਤੇ ਉਹ ਤੋਂ ਬਾਅਦ ਹੁਣ ਸਿਰਫ ਹਾਲੇ ਅੰਦਰ ਅੰਦਰ ਵਾਲੇ ਦੇਖਿਆ ਅਤੇ ਅੰਦਰ ਵੀ ਅਸੀਂ ਸਿਰਫ ਇੱਕ ਸ਼ੋਅ ਦੇਖਿਆ ਸੀਗਾ ਵਧੀਆ ਸ਼ੋਅ ਸੀਗਾ ਅਤੇ ਹੁਣ ਘੁੰਮਣ ਨੂੰ ਉਰੇ ਬਹੁਤ 70 ਪਤਾ ਨਹੀਂ 75 ਕਿੱਲੇ 'ਚ ਆ ਧੁੱਪ ਬਹੁਤ ਜ਼ਿਆਦਾ ਆ ਜਿੰਨਾ ਕੁ ਘੁੰਮ ਹੋਇਆ ਉਨਾ ਘੁੰਮਾਂਗੇ ਡਾਇਨਾਸੋਰ ਪਾਰਕ ਵੀ ਦੱਸ ਰਹੇ ਆ ਹੈਗੀ ਆ ਅਤੇ ਜਿਹੜੀ ਜਿਹੜੀ ਚੀਜ਼ ਆ ਉਹ ਦੇਖ ਕੇ ਨਾਲ ਤੁਹਾਨੂੰ ਦਿਖਾ ਕੇ ਬਣੇ ਰਹੋ ਬਲੌਗ 'ਚ ਬਾਹਰ ਦੀ ਪਾਰਕ ਦਾ ਵਿਊ ਚੱਲਣਾ ਪਹਿਲੇ ਆ ਗਿਆ ਜਹਾਜ਼ ਇਹ ਖੜ੍ਹਾ ਆਪਣਾ ਜਹਾਜ਼ ਖੜ੍ਹਾ ਉਰੇ ਆਰਮੀ ਵਾਲਿਆਂ ਦਾ ਅਤੇ ਲੜਾਕੂ ਜਿਹਨੂੰ ਲੜਾਕੂ ਜਹਾਜ਼ ਕਿਹਾ ਜਾਂਦਾ ਸ਼ਾਇਦ ਰੀਜਨਲ ਹੈ ਇਹ ਰੀਜਨਲ ਯੈਸ ਬਾਰੇ ਇਹ ਰੋੜ ਕੇ ਜਿੱਥੇ ਮਰਜ਼ੀ ਲੈ ਜਾਓ ਵਧੀਆ ਸਿਸਟਮ ਲੱਗਿਆ ਮੈਂ ਵੀ ਆਪਣੀ ਪਾਰਕ 'ਚ ਇਹੋ ਜਿਹਾ ਬਣਾਉਣਾ ਹੁਣ ਬੋਟਿੰਗ ਦਾ ਵੀ ਸਿਸਟਮ ਆ ਉਰੇ ਉਹ ਚੱਲ ਰਹੀ ਹੈ ਇੱਕ ਬੋਟਿੰਗ ਵਾਲੀ ਕਿਸ਼ਤੀ ਇਹ ਰਹੀ ਪੀਤੇ ਖਾਤੇ ਹੋਏ ਛੋਟੇ ਬੜੇ ਬੇਸ਼ੁਮਾਰ ਡਾਇਨਾਸੌਰਸ ਹੈ ਡਾਇਨਾਸੌਰ ਪਾਰਕ ਦੀ ਮੇਨ ਐਂਟਰੈਂਸ ਆਏ ਡਾਇਨਾਸੌਰ ਪਾਰਕ ਇੱਕ ਅਸੀਂ ਪਹਿਲੇ ਵੀ ਦੇਖ ਚੁੱਕੇ ਆ ਚਿੜੀਆ ਘਰ 'ਚ ਇਹ ਦੂਜੀ ਵਾਰ ਹੁਣ ਪਾਰਕ ਦਿਖਣ ਲੱਗਿਆ ਉਰੇ ਕਹੀ ਜੇ ਨਹੀਂ ਦੇਖਦੇ ਹੁਣ ਅੰਦਰ ਜਾ ਕੇ ਡਾਇਨਾਸੌਰ ਪਾਰਕ ਇਹ ਵੜ ਚੁੱਕੇ ਆਪਾਂ ਡਾਇਨਾਸੌਰ ਪਾਰਕ 'ਚ ਇਹ ਆ ਗਏ ਡਾਇਨਾਸੌਰ ਇੱਕ ਡਾਇਨਾਸੌਰ ਆ ਖੜਾ ਇੱਕ ਸੁੱਤਾ ਪਿਆ ਵਧੀਆ ਵਿਊ ਆ ਵੈਸੇ ਉਰੇ ਡਾਇਨਾਸੌਰ ਪਾਰਕ ਆ ਇੱਕ ਆ ਖੜਾ ਡਾਇਨਾਸੌਰ ਇੱਕ ਆ ਖੜਾ ਕਿੱਡਾ ਡਾਇਨਾਸੌਰ ਆ ਡਾਇਨਾਸੌਰਾਂ ਨਾਲੇ ਘਿਰੀ ਹੋਈ ਪਾਰਕ ਹੈ ਸਾਰੀ ਪਲਾਸਟਿਕ ਦਾ ਯਾਰ ਉਰੇ ਤਾਂ ਦੇਖੋ ਕਿੰਨੀ ਸੋਹਣੀ ਫੋਟੋ ਆ ਰਹੀ ਹੈ ਟੋਬੇ ਨਾਲ ਇਹ ਟੋਬਾ ਬਣਾਇਆ ਵਾ ਨਾਲ ਗੰਦਾ ਟੋਬਾ ਖਾਸ ਹੋ ਡਾਇਨਾਸੌਰ ਆ ਯਾਰ ਉਰੇ ਤਾਂ ਪਹਾੜ ਡਾਇਨਾਸੌਰ ਆ ਗਿਆ ਇੱਕ ਡਾਇਨਾਸੌਰ ਪੈਂਸੀ ਜੇ ਕਿਆ ਕਰ ਰਹਾ ਥਾ ਤੂੰ ਉਸਕੇ ਉੱਪਰ ਬੈਠ ਕਰ ਡਾਇਨਾਸੌਰ ਹਿਲ ਰਹੇ ਆ ਕੇ ਯਹਾਂ ਪਰ ਤੋ ਡਾਇਨਾਸੌਰ ਹੀ ਡਾਇਨਾਸੌਰ ਕੀ ਹੋਏ ਨੇ ਇਹਨਾਂ ਨੇ ਬਹੁਤ ਕੀ ਚੀਜ਼ ਹਾਂ ਅਜਗਰ ਸੱਪ ਕਿੱਥੇ ਚੜਿਆ ਇਹ ਬਾਂਦਰ ਸਾਡਾ
ਉਹ ਪੱਥਰ ਨਾ ਗੇਰ ਦੀ ਲੈ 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 ਹੀਲੇ ਦੇ ਕੇ ਹੀਲੇ ਆਹ ਊਂਠ ਵਰਗਾ ਲੱਗਦਾ ਦੇਖ ਦੇਖੀ ਊਂਠ ਨਹੀਂ ਲੱਗਦਾ ਯਾਰ ਡਾਇਨਾਸੌਰ ਬਹੁਤ ਬਣਾਏ ਅੰਦਰ ਜਾ ਕੇ ਵਧੀਆ ਵਾ ਇਹਨਾਂ ਦੀ ਲੜਾਈ ਹੋ ਗਈ ਉਰੇ ਕਿਆ ਅੰਦਰ ਕਬੂਤਰ ਬੈਠੇ ਆ ਅੱਛਾ ਉਹ ਮੂੰਹ ਦੇ ਵਿੱਚ ਕਬੂਤਰ ਬੈਠੇ ਆ ਆਲਣਾ ਭਾਈ ਉਹ ਨਿਕਲ ਗਿਆ ਪਹਾੜ ਦੇ ਅੰਦਰ ਚੱਲੇ ਆ ਦੇਖਦੇ ਅੰਦਰ ਕਹਿੰਦੇ ਵਧੀਆ ਅੰਦਰ ਪਹਾੜ ਦੇ ਤੇ ਇੱਕ ਤਰ੍ਹਾਂ ਦੇ ਪਹਾੜ ਬਣਿਆ ਵਾ ਡਾਇਨਾਸੌਰ ਦੇ ਆਂਡੇ ਵਜੇ ਨਿਕਲ ਰਹੇ ਥ੍ਰੀ ਡੀ ਵਿਊ ਆ ਬਹੁਤ ਕੈਮ ਬਣਿਆ ਵਾ ਸਾਰੇ ਜਾਨਵਰ ਵਗੈਰਾ ਥ੍ਰੀ ਡੀ ਵਿਊ ਆ ਮਨੁੱਖੀ ਜੀ ਬਣਾ ਗਿਆ ਫਿਰ ਡਾਇਨਾਸੌਰ ਪਾਰਕ 'ਚੋਂ ਬਾਹਰ ਆ ਗਏ ਅਤੇ ਵੈਸੇ ਜਿਹੜੀ ਡਾਇਨਾਸੌਰ ਪਾਰਕ ਅਸੀਂ ਯੂ 'ਚ ਦੇਖੀ ਸੀਗੀ ਉਹ ਜ਼ਿਆਦਾ ਵਧੀਆ ਸੀਗੀ ਅਤੇ ਨਾ ਉਰੇ ਡਾਇਨਾਸੌਰ ਉਹਨਾਂ ਨਾਲੋਂ ਜ਼ਿਆਦਾ ਆ ਬਟ ਉਰੇ ਨਾ ਵਰਕਿੰਗ 'ਚ ਨਹੀਂ ਹੈਗੇ ਉੱਥੇ ਨਾ ਜਿੰਨੇ ਵੀ ਡਾਇਨਾਸੌਰ ਸੀਗੇ ਉਹ ਸਾਰੇ ਵਰਕਿੰਗ 'ਚ ਸੀਗੇ ਅਤੇ ਉਹ ਜ਼ਿਆਦਾ ਵਧੀਆ ਸੀਗੀ ਡਾਇਨਾਸੌਰ ਪਾਰਕ ਅਤੇ ਵੈਸੇ ਵਧੀਆ ਤਾਂ ਇਹ ਵੀ ਆ ਠੀਕ ਆ ਬਾਕੀ ਅਤੇ ਹੁਣ ਚੱਲਦੇ ਆ ਪਤਾ ਨਹੀਂ ਕਹਿੰਦੇ ਬੋਟਿੰਗ ਵੱਲ ਜਾਣਾ ਬੋਟਿੰਗ ਦੇਖਦੇ ਆ ਜੀ ਕਿਆ ਸਿਸਟਮ ਉੱਥੇ ਯੋ ਬੋਟਿੰਗ ਅੱਜ ਆਪਾਂ ਨੇ ਡਰਾਈਵਰ ਬਦਲੇ ਹੋਏ ਆ ਅੱਜ ਆਪਾਂ ਨਜ਼ਾਰੇ ਨਾਲ ਬੈਠੇ ਆ ਡਰਾਈਵਰ ਆਪਣੇ ਭੋਲਾ ਲੱਗਿਆ ਹੋਇਆ ਭੋਲਾ ਚਲਾਉਣ ਅਤੇ ਬੋਟ ਦੇ ਵਿੱਚ ਨਜ਼ਾਰੇ ਲੈ ਰਹੇ ਆ ਡਰਾਈਵਰ ਚੇਂਜ ਵੈਸੇ ਧੁੱਪ ਚ ਉਰੇ ਬਸ ਨਾ ਦਿਮਾਗ ਖਰਾਬ ਹੋਣੇ ਵਾਲਾ ਕੰਮ ਆ ਅਤੇ ਆਹੀ ਆ ਜਿਹੜਾ ਹੈਗਾ ਸਦਾਈ ਇਹ ਲੱਗਿਆ ਬੋਟਿੰਗ ਕਰਨੀ ਆ ਬੋਟਿੰਗ ਕਰਨੀ ਆ ਫੌਜੀਆਂ ਦੀਆਂ ਤੋਪਾਂ ਖੜੀਆਂ ਇਹ ਤੋਪ ਆਹ ਪਤਾ ਨਹੀਂ ਕਿਹੜੀ ਮਿਸਾਇਲ ਜੀ ਇੱਕ ਐਡੀ ਬੜੀ ਇੱਕ ਉੱਧਰ ਟੈਂਕ ਵੀ ਖੜਾ ਆਹ ਖੜੀ ਆ ਤੋਪ ਟੈਂਕ ਆਰਮੀ ਦਾ ਓਰਿਜਨਲ ਟੈਂਕ ਆ ਇਹ ਜੀ ਅੱਜ ਦਾ ਸਫ਼ਰ ਉਰੇ ਤੱਕੇ ਸੀਗਾ ਜੀ ਅਤੇ ਬਾਕੀ ਬਹੁਤਾ ਇੰਨਾ ਕੁਛ ਖਾਸ ਨਹੀਂ ਹੈਗਾ ਖਾਸ ਆਪਾਂ ਕਿਵੇਂ ਕਹਿ ਸਕਦੇ ਹਾਂ ਜਿਵੇਂ ਪੈਸਿਆਂ ਦੇ ਪੱਖੋਂ ਦੇਖੀਏ ਟਿਕਟ ਕਾਫ਼ੀ ਮਹਿੰਗੀ ਰੱਖੀ ਹੋਈ ਆ ਸਿਰਫ ਜਦੋਂ ਅਸੀਂ ਅੰਦਰ ਐਂਟਰੀ ਕੀਤੀ ਆ ਪੰਜ ਬੰਦਿਆਂ ਨੇ 850-830 ਰੁਪਏ ਦੀ ਟਿਕਟ ਲੱਗੀ ਆ ਅਤੇ ਉਹ ਤੋਂ ਬਾਅਦ ਅੰਦਰ ਜੋ ਵੀ ਐਕਟੀਵਿਟੀ ਕਰਨੀ ਉਹ ਵੀ ਇਨਕਲੂਡ ਨਹੀਂ ਸੀਗਾ ਜੇ ਉਹ ਇਨਕਲੂਡ ਆਪਾਂ ਲੈਂਦੇ ਸੀਗੇ ਤਾਂ ਆਪਣੀ ਪੰਜ ਜਾਣੇ ਦੀ 1700-1800 'ਚ ਐਂਟਰੀ ਹੁੰਦੀ ਸੀਗੀ ਅਤੇ ਉਹ ਅਸੀਂ ਲਿੱਤੀ ਨਹੀਂ ਕਿਉਂਕਿ ਸਾਨੂੰ ਕਾਹਲੀ ਆ ਅਸੀਂ ਅੱਗੇ ਜਾਣਾ ਸੀਗਾ ਅਤੇ ਉਹ ਸ਼ੋਅ ਥੋੜ੍ਹੇ ਜਿਹੇ ਲੇਟ ਚੱਲਣੇ ਸੀਗੇ ਇਸ ਕਰਕੇ ਅਸੀਂ ਸਿਰਫ ਇੱਕੇ ਸ਼ੋਅ ਦੇਖਿਆ ਅਤੇ ਬਾਕੀ ਪਹਿਲੀ ਵਾਰ ਇੱਕ ਵਾਰ ਆਉਣ ਲਈ ਵਧੀਆ ਬਹੁਤਾ ਇੰਨਾ ਵਧੀਆ ਨਹੀਂ ਆਪਾਂ ਕਹਿ ਸਕਦੇ ਹੈਗੇ ਕਪੂਰਥਲਾ ਸਾਇੰਸ ਸਿਟੀ ਦੀ ਐਂਡ